ਮੇਲੇ ਤੇ ਵੀ ਜਾਂਦੇ ਹੁੰਦੇ ਸੀ, ਮੇਲੇ ਲੱਗਦੇ ਹੁੰਦੇ ਸੀ ਉੱਥੇ? ਹਾਂ ਮੇਲੇ ਲੱਗਦੇ ਸੀ, ਖਾਰੇ ਮੇਲਾ ਲੱਗਦਾ ਸੀ ਖਾਰੇ ਪਿੰਡ ਜਿਹੜਾ। ਹਾਂ ਉੱਥੇ ਅੱਸੂ ਦੀ ਦੂਸਰੀ ਜੁਮੇਰਾਤ। ਅੱਛਾ ਉਹ ਮੇਲੇ ਦਾ ਉਹ ਜਗ੍ਹਾ ਦਾ ਨਾਂ ਕੀ ਜਿੱਥੇ ਮੇਲਾ ਲੱਗਦਾ ਸੀ? ਉਹ ਪੀਰ ਗੁਲ ਸ਼ਾਹ ਵਲੀ ਦਾ ਦਰਬਾਰ ਸੀ। ਗੁਲ ਸ਼ਾਹ ਵਲੀ ਦਾ ਦਰਬਾਰ ਸੀ। ਅੱਛਾ ਹਾਂ ਸੂਫੀ ਮੁਸਲਮਾਨ ਬਜ਼ੁਰਗ ਦੀ ਦਰਗਾਹ ਸੀ। ਹਾਂਜੀ ਗੱਦੀ ਨਸ਼ੀਨ ਸੀ, ਬੜਾ ਕੰਮ ਕਰਦੇ ਸੀ, ਮੱਝਾਂ ਰੱਖਦੇ ਸੀ। ਤੇ ਆਪਣਾ ਉੱਥੇ ਫਿਰ ਘਰਦਿਆਂ ਨਾਲ ਜਾਂਦੇ ਹੁੰਦੇ ਸੀ ਜਾਂ ਆਪਣੇ ਹਾਣੀਆਂ ਨਾਲ ਜਾਂਦੇ? ਨਹੀਂ ਆਪਣੇ ਆਪਣੇ ਅਸੀਂ ਆਪਣੇ ਅੱਬੇ ਨਾਲ ਜਾਂਦੇ ਹਾਂ ਜਾਂ ਆਪਣੇ ਤਾਏ ਨਾਲ ਚਲੇ ਜਾਂਦੇ ਹਾਂ। ਅੱਛਾ ਮੇਲਾ ਵੇਖਣ? ਹਾਂ ਮੇਲਾ ਵੇਖਣ। ਮੇਲੇ ਜਿਵੇਂ ਹੁਣ ਬਾਜ਼ਾਰ ਲੱਗਦੇ ਹੁੰਦੇ ਨੇ, ਖਿਡੌਣੇ ਖਿਡੂਣੇ ਵੀ? ਹਾਂ ਇੱਦਾਂ ਹੀ ਬਾਜ਼ਾਰ ਲੱਗਦੇ ਸੀ। ਅੱਛਾ ਇੱਦਾਂ ਬਾਜ਼ਾਰ ਲੱਗਦੇ ਸੀ, ਖਾਣ ਪੀਣ ਮਠਿਆਈਆਂ ਦੇ ਬਾਜ਼ਾਰ, ਜਲੇਬ ਨਿਕਲਦੇ ਆ, ਪਕੌੜੇ ਕੱਢਣ ਡਿਆ, ਕੋਈ ਕੁਛ ਕਰਨ ਡਿਆ, ਭਗੂੜੇ ਛਗੂੜੇ ਵੀ। ਫਿਰ ਜੁਮੇਰਾਤ ਲੱਗਦਾ ਸੀ, ਜੁਮੇ ਵਾਲੇ ਦਿਨ ਉੱਥੇ ਰਹਿੰਦਾ ਸੀ। ਅੱਛਾ ਜੁਮੇ ਰਾਤ, ਜੁਮੇ ਵਾਲੀ ਰਾਤ ਫਿਰ ਉੱਠ ਕੇ ਤੇ ਸਾਡੇ ਪਿੰਡ ਆ ਜਾਣਾ। ਸਹੀ। ਉੱਥੇ ਮਾਈ ਗੌਰ ਦੀ ਕਬਰ ਸੀ ਜੀ ਜੀ ਸਾਡੇ ਪਿੰਡ ਤਖੀਏ 'ਚ, ਉੱਥੇ ਫਿਰ ਮੇਲਾ ਹਫ਼ਤੇ ਵਾਲੇ ਦਿਨ ਮੇਲਾ ਉੱਥੇ ਲੱਗਣਾ। ਸਹੀ। ਜੱਟ ਜੱਟ ਮਾਈ ਗੌਰ ਨੂੰ ਬਹੁਤ ਮੰਨਦੇ ਸੀ। ਅੱਛਾ ਅੱਛਾ। ਉਹਦਾ ਕਬਰ ਸੀ ਬਣੀ ਜੀ ਜੀ ਗੁਰਦੁਆਰੇ ਦੇ ਨਾਲ ਹੀ ਤਖੀਏ ਦੇ ਵਿੱਚ। ਸਹੀ। ਜਿਹੜੀ ਕੋਈ ਜਿਨਸ ਪਹਿਲਾਂ ਆਉਂਦੀ ਸੀ ਪਹਿਲਾਂ ਉੱਥੇ ਮਾਈ ਗੌਰ ਦੇ ਦਰਬਾਰ 'ਤੇ ਘੱਲਦੇ ਸੀ। ਅੱਛਾ ਅੱਛਾ ਠੀਕ। ਉਹ ਤਖੀਏ 'ਚ ਉਹਨਾਂ ਨੂੰ ਸਾਈਆਂ ਨੂੰ। ਸਹੀ ਸਹੀ। ਉਹ ਸਾਈ ਧੂੰਆਂ ਪਾਉਂਦੇ ਸੀ, ਸਾਰੇ ਪਿੰਡ ਦੇ ਲੋਕ ਉੱਥੋਂ ਅੱਗ ਲਿਜਾਂਦੇ ਸੀ। ਅੱਛਾ ਉਸ ਜ਼ਮਾਨੇ 'ਚ ਜੀ ਜੀ। ਆ ਉਦੋਂ ਬਾਲਣ ਬੋਲਣ ਵਾਲਾ ਤੇ ਉਹ ਦੂਸਰਾ ਮਾਛਾਂ ਮੂਛਾਂ ਵਾਲਾ ਤੇ ਦੌਰ ਨਹੀਂ ਸੀ। ਦੌਰ ਨਹੀਂ ਸੀ। ਇੱਕ ਦੂਸਰੇ ਨਾਲ ਇੱਕ ਦੂਸਰੇ ਕੋਲ ਅੱਗ ਲੈ ਲੈਣੀ। ਹਾਂਜੀ। ਇੱਕ ਦੇ ਘਰ ਬਣਨ ਲਈ ਦੂਸਰੇ ਨੇ ਲੈ ਲੈਣੀ। ਸਹੀ। ਤੇ ਉਸ ਟਾਈਮ ਦੇ ਵਿੱਚ ਤੁਸੀਂ ਨਿੱਕੇ ਹੁੰਦੇ ਆ, ਕੋਈ ਵਿਆਹ ਵਿਊ ਜੋ ਇਸ ਤਰ੍ਹਾਂ ਇਕੱਠੇ ਵਿਆਹ ਹੁੰਦੇ ਸੀਗੇ, ਤੁਸੀਂ ਵਿਆਹ ਵੀ ਕੋਈ ਵੇਖਿਆ, ਕੋਈ ਗਏ ਕਿਸੇ ਵਿਆਹ ਦੇ ਵਿੱਚ, ਕੋਈ ਯਾਦ ਹੈ? ਬਸ ਵਿਆਹ ਵੀ ਵੇਖਦੇ ਰਹੇ। ਅੱਛਾ ਵਿਆਹ ਵੇਖੇ? ਹਾਂ। ਮਤਲਬ ਜਿਸ ਤਰ੍ਹਾਂ ਸਰਦਾਰਾਂ ਦੇ ਵਿਆਹ 'ਤੇ ਚਲੇ ਜਾਈਏ ਜਾਂ ਕੋਈ ਆਪਣੇ ਜਿਹੜੇ ਮੁਸਲਮਾਨਾਂ ਦੇ ਕੋਈ ਵਿਆਹ ਹੁੰਦੇ ਸੀ ਉਹਨਾਂ 'ਤੇ ਉਹਨਾਂ ਨੇ ਆ ਜਾਣਾ, ਕੋਈ ਇੱਦਾਂ ਹੁੰਦੇ ਸੀਗੇ ਸੰਗਤ ਇੱਕ ਦੂਸਰੇ ਦੇ ਚਲੇ ਜਾਂਦੇ?